संघर्ष 26 नवंबर को जो असं दिल्ली सिंघू बॉर्डर पर पहुँचते हाँ तो संघर्ष एक नवी एंट्री होंगी आ नवी एंट्री आ उस शख्स की जिहड़ा सरकार की गड्डी च बह के पुलिस की गड्डी च बह के अनाउंसमेंट करता फिरदा पोलिटिकल बंदे जिहड़े वोटां लैण वास्ते कुछ भी कर सकते आ उन्हां नूं ही वाड़ना सी फिर पंजाब वाले किहड़ा माड़े सी उहदे कोले किहड़ी गिद्दड़ सिंगी आ वी सानूं संघर्ष आ के जिता दूगा और वह बंदा आके साडा किंग पिन बन गया वह मेन एक सेंटर स्टेज लै जांदा साडे आगू उहदे सामने बैठे हुंदे आ ते वह कुर्सी ते बैठा हुंदा देखो तुसीं पोजिशनिंग देखो किवें उहदी कीती गई आ अंदर साडे साडे बंदे साडे किसान आगूआं नूं मिल के आए और उन्होंने ये गल मनी भी साडा 26 जनवरी वाला प्रोग्राम जिहड़ा दित्ता होया वह साडा प्रोग्राम सी नहीं वो किसानों का प्रोग्राम नहीं सी उहदा साडे तों रखवाया गया रखवाया किने गया उस बंदे ने उस शख्स ने जिन्हें 26 नवंबर के प्रोग्राम देन खातर प्रैस कॉन्फ्रेंस की उस प्रैस कॉन्फ्रेंस के सेंटर स्टेज पर बैठा सी मीडिया नूं संबोधन ही वह कर रहा सी लखे का पिछोकड़ भी आपदे हिसाब नाल उहदा पास्ट एक विवाद उहदे नाल जुड़िया होया ते इह इस करके गद्दार इन्हें भी लोगों नूं भड़काया ते दीप सिद्धू तां बीजेपी की इलैक्शन लड़ के गया हालांकि बीजेपी नाल मेरा जिंदगी भर कोई संबंध नहीं रहा उस इलैक्शन के दौरान भी कोई संबंध नहीं सी और उही फोटोआं दिखा दिखा होर कोई आधार ही नहीं आ ले मैं अज कहना तुसीं प्रूव कर दो ते मैं पंजाब की धरती छड्ड जूंगा मुड़ के कदे मुड़ूंगा नहीं दो बंदे दो सॉफ्ट टारगेट लभे गए एक लखा ते एक मैं दोनों ते सब कुछ थोपिया गया पर एक्चुअली प्लांटड बंदा कौन आ और साडियां जथेबंदियां नूं साडे किसान आगूआं नूं मैं बेनती करदा इस गल नूं समझो प्लांटड बंदा कौन आ अज थोड़े नाल गल हो गई है इतों बाद तो मेरे कोई शब्द बोलने कोई बाले मायने नहीं रखते सत श्री अकाल जी वाहिगुरू जी का खालसा वाहिगुरू जी की फतेह अज जिहड़ी आपां गलबात करनी आ उह बड़ी गंभीर भी आ ते एक सूखमता नाल समझण वाली गल भी आ इस करके मेरी बेनती इह आ भी इस गल नूं पहलां आपां सुणीए ते समझिए गल बड़ी जरूरी आ गल साडे किसानी संघर्ष दी आ साडा सांझा संघर्ष आ सांझी लड़ाई आ ते साडे सांझे जिहड़े स्टेक्स आ ओह इनवॉल्वड आ जे किते रब ना करे असीं इस संघर्ष च खता खा जाइए तां इहदे जिहड़े नतीजे आ जां एक जिहड़ी निराशा पैदा होनी आ ओह बड़ी वड्डी पंजाब लई गल होगी सानू बड़ी वड्डी समस्या पैदा कीती जा सकती है इस करके दिन रात जिहड़ा भी पंजाब दर्दी आ या किसान दर्दी आ चाहे हरियाणे तो होवे वह अरदासां इह करदा भी असीं संघर्ष नूं जित के आईए परमात्मा अकाल पुरख वाहिगुरू सानू जित बख्शे हुण मैं कुछ नोट्स बनाए आ अज दी गलबात जिहड़ी करनी आ उहदे संबंधी गल इह आ भी इस संघर्ष नूं जित्तण दी हर संभव कोशिश कीती जाणी चाहीदी आ ते सानू आपदे आप नूं ट्रांसेंड कर जाणा चाहीदा जिहड़ा साडे अंदर कोई गुस्सा पिया या नफरत पई आ एक दूजे दे विरुद्ध असीं जाके जे कोई बयान दिंदे आ उहनां हर बयानां तों उस तरह दी भावनावां तों ट्रांसेंड करके सानू संघर्ष दे जित लई ते एके च रहि के हर हीला करना चाहीदा भी असीं आपदा संघर्ष जित्तीए हुण अज दी गलबात करन तों पहलां सानू आपदा इंटलैक्चुअल कैलिबर भी राइज करना पऊगा और मेरी साडे किसान आगूआं नूं एक बेनती आ निम्रता सहित भी इस गल नूं प्लीज़ सुनियो इस गल नूं विचारिया जाणा थोड़े तक यह गल पहुँचनी ते संगत च यह गल पहुँचनी बहुत ज़्यादा जरूरी आ मैं गल 26 नवंबर तो शुरू करदा 26 नवंबर नूं पंजाब तों ते हरियाणे तों चल के असीं दिल्ली पहुँचे
ਜਦੋਂ ਦਿੱਲੀ ਪਹੁੰਚੇ ਤਾਂ ਸਾਡੇ ਸੰਘਰਸ਼ 'ਚ ਇੱਕ ਨਵੀਂ ਐਂਟਰੀ ਹੁੰਦੀ ਆ। ਉਦੋਂ ਤੱਕ ਤਾਂ ਸਾਰੇ ਉਹ ਬੰਦੇ ਜਿਹੜੇ ਪੰਜਾਬ ਅਤੇ ਹਰਿਆਣੇ 'ਚ ਬੈਠੇ ਸੀ ਉਹ ਬੰਦੇ ਸੰਘਰਸ਼ ਦੇ ਵਿੱਚ ਜੁੜੇ ਹੋਏ ਆ, ਪਰ ਸੰਘਰਸ਼ 'ਚ 26 ਨਵੰਬਰ ਨੂੰ ਜਦੋਂ ਅਸੀਂ ਦਿੱਲੀ ਸਿੰਘੂ ਬਾਰਡਰ 'ਤੇ ਪਹੁੰਚਦੇ ਹਾਂ ਤਾਂ ਸੰਘਰਸ਼ 'ਚ ਇੱਕ ਨਵੀਂ ਐਂਟਰੀ ਹੁੰਦੀ ਆ। ਉਹ ਨਵੀਂ ਐਂਟਰੀ ਆ ਉਸ ਸ਼ਖਸ਼ ਦੀ ਜਿਹੜਾ ਸਰਕਾਰ ਦੀ ਗੱਡੀ 'ਚ ਬਹਿ ਕੇ, ਪੁਲਿਸ ਦੀ ਗੱਡੀ 'ਚ ਬਹਿ ਕੇ ਅਨਾਊਂਸਮੈਂਟ ਕਰਦਾ ਫਿਰਦਾ ਵੀ ਬੁਰਾੜੀ ਚੱਲੋ, ਔਰ ਉਹ ਸ਼ਖਸ਼ ਸੀ ਯੁਗੇਂਦਰ ਯਾਦਵ। ਹੁਣ ਉਹੀ ਬੋਲੀ ਯੁਗੇਂਦਰ ਯਾਦਵ ਬੋਲ ਰਹੇ ਆ ਜਿਹੜੀ ਬੋਲੀ ਅਮਿਤ ਸ਼ਾਹ ਬੋਲ ਰਹੇ ਆ ਉਹਦੀ। ਤੁਸੀਂ ਦੇਖੋ, ਮਤਲਬ ਸਰਕਾਰ ਦੀ ਭਾਸ਼ਾ ਬੋਲੀ ਜਾ ਰਹੀ ਆ। 26 ਨਵੰਬਰ ਨੂੰ ਸਾਡੇ ਮੁੰਡਿਆਂ ਨੇ ਉਹਨਾਂ ਨੂੰ ਉੱਥੋਂ ਲਾਂਭੇ ਕਰਤਾ। ਉਦੋਂ ਬਾਅਦ ਸੰਘਰਸ਼ ਦਾ ਇੱਕ ਪੂਰਾ ਆਪਾਂ ਅਧਿਐਨ ਕਰਨਾ ਇਸ ਸ਼ਖਸ਼ ਦੇ ਸੰਦਰਭ 'ਚ, ਇਹਨਾਂ ਦੀਆਂ ਕੀਤੀਆਂ ਹੋਈਆਂ, ਇਹਨਾਂ ਦੀਆਂ ਜੋ ਰਣਨੀਤੀ ਇਹਨਾਂ ਨੇ ਤੈਅ ਕੀਤੀ, ਜਿਸ ਤਰ੍ਹਾਂ ਦੀ ਇਹਨਾਂ ਨੇ ਭਾਸ਼ਾ ਜਾਂ ਸਟੇਟਮੈਂਟਸ ਦਿੱਤੀਆਂ, ਜਿਸ ਤਰ੍ਹਾਂ ਦਾ ਇੱਕ ਬਿਰਤਾਂਤ ਰਚਣ ਦੀ ਕੋਸ਼ਿਸ਼ ਕੀਤੀ, ਇਹ ਸਾਰੀਆਂ ਗੱਲਾਂ ਨੂੰ ਸਮਝਣਾ ਸਾਡੇ ਵਾਸਤੇ ਬਹੁਤ ਜ਼ਰੂਰੀ ਆ। ਕਿਉਂ? ਕਿਉਂਕਿ ਇਹ ਗੱਲ ਵੀ ਪੱਕੀ ਆ ਵੀ ਜਦੋਂ ਇਹੋ ਜਿਹੇ ਸੰਘਰਸ਼ ਉੱਠਦੇ ਆ, ਇਹੋ ਜਿਹੀਆਂ ਲਹਿਰਾਂ ਉੱਠਦੀਆਂ, ਤਾਂ ਸਰਕਾਰ ਆਪਦੇ ਬੰਦੇ ਉਹਦੇ ਵਿੱਚ ਫਿੱਟ ਕਰਦੀ ਓ ਕਰਦੀ ਆ। ਸੋ ਇਹ ਬੰਦੇ ਫਿੱਟ ਕਿਵੇਂ ਕੀਤੇ ਜਾਂਦੇ ਆ? ਬੜੇ ਲੁਕਵੇਂ ਰੂਪ 'ਚ ਫਿੱਟ ਕੀਤੇ ਜਾਂਦੇ ਆ। ਇਹ ਸਿੱਧੇ ਰੂਪ 'ਚ ਆ ਕੇ ਸਾਨੂੰ ਨੰਗੇ ਚਿੱਟੇ ਨਹੀਂ ਦੇਖਦੇ। ਇਹ ਐਂ ਨਹੀਂ ਦੇਖਦੇ ਵੀ ਫਲਾਨਾ, ਜਿਵੇਂ ਮੈਂ ਸਨੀ ਦਿਓਲ ਬਾਈ ਦੀਆਂ ਇਲੈਕਸ਼ਨਾਂ ਲੜਨ ਵਾਸਤੇ ਆਇਆ ਸੀ, ਜਮਾਂ ਸਿੱਧੀ ਗੱਲ ਸੀ, ਸਾਰਿਆਂ ਦੇ ਸਾਹਮਣੇ ਸਪਸ਼ਟ ਗੱਲ ਸੀ, ਅਤੇ ਉਸ ਗੱਲ ਨੂੰ ਆਧਾਰ ਬਣਾ ਕੇ ਲੋਕਾਂ ਦੇ ਮਨਾਂ 'ਚ ਇੱਕ ਗੱਲ ਹੀ ਵਸਾ ਦਿੱਤੀ ਜਾਵੇ ਵੀ ਦੇਖੋ ਜੀ, ਇਹ ਤਾਂ ਸਰਕਾਰ ਦਾ ਬੰਦਾ ਹੈ, ਬੀਜੇਪੀ ਦਾ ਬੰਦਾ। ਤੁਸੀਂ ਪੋਲੀਟਿਕਸ ਆ ਜਿਹੜੀ ਉਹਨੂੰ ਸਮਝਣ ਦੀ ਕੋਸ਼ਿਸ਼ ਕਰੋ। ਜਿਹੜੀ ਰਾਜਨੀਤੀ ਹੁੰਦੀ ਆ ਨਾ, ਉਹਨੂੰ ਬੜੀ ਸੂਖਮਤਾ ਨਾਲ ਦੇਖਿਆ ਜਾਣਾ ਚਾਹੀਦਾ, ਬੜੀ ਫਾਈਨ ਇੰਟਲੈਕਟ ਦੀ ਜ਼ਰੂਰਤ ਆ। ਰਾਜਨੀਤੀ ਕਦੇ ਵੀ ਸਾਹਮਣੇ ਨਹੀਂ ਚੱਲ ਰਹੀ ਹੁੰਦੀ। ਰਾਜਨੀਤੀ ਕੀ ਹੁੰਦੀ ਆ, ਜਾਂ ਜਿਸ ਤਰ੍ਹਾਂ ਦੀ ਰਾਜਨੀਤੀ ਬੀਜੇਪੀ ਸਰਕਾਰ ਕਰ ਰਹੀ ਆ, ਉਹ ਰਾਜਨੀਤੀ ਆ ਜਿਹੜੀ ਸਾਰੇ ਸਾਹਮਣੇ ਨਾ ਚੱਲ ਰਹੀ ਹੋਵੇ, ਪਰਦੇ ਦੇ ਪਿੱਛੇ ਕੀ ਚੱਲ ਰਿਹਾ, ਉਸ ਗੱਲ ਨੂੰ ਡੀਕੋਡੀਫਾਈ ਕਰਨਾ, ਉਸ ਗੱਲ ਨੂੰ ਸਮਝਣਾ ਸਾਡੇ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਆ। ਹੁਣ 26 ਨਵੰਬਰ ਨੂੰ ਸਾਡੇ ਸੰਘਰਸ਼ 'ਚ ਇੱਕ ਉਹੋ ਜਿਹੇ ਬੰਦੇ ਦੀ ਐਂਟਰੀ ਹੁੰਦੀ ਆ ਜਿਹੜਾ ਪੁਲਿਸ ਦੀ ਗੱਡੀ 'ਚ ਆ ਕੇ ਸਪੀਕਰਾਂ 'ਤੇ ਇਹ ਬੋਲ ਰਿਹਾ ਵੀ ਬੁਰਾੜੀ ਚੱਲੋ। ਅੱਛਾ, ਉਹ ਬੰਦਾ ਹੈ ਕੌਣ? ਅੱਜ ਤੱਕ ਸਾਡੇ ਕਿਸਾਨ ਆਗੂ, ਸਾਡੀਆਂ ਯੂਨੀਅਨਸ ਜਿਹੜੇ ਬੜੇ ਸਤਿਕਾਰਯੋਗ ਆ, ਇਹ ਗੱਲ ਕਹਿੰਦੇ ਰਹੇ ਵੀ ਇੱਥੇ ਅਸੀਂ ਕਿਸੇ ਪੋਲੀਟੀਕਲ ਬੰਦੇ ਨੂੰ ਅਤੇ ਕਿਸੇ ਪੋਲੀਟੀਕਲ ਏਜੰਡੇ ਨੂੰ ਨਹੀਂ ਵਾੜਨਾ। ਹੁਣ ਯੁਗੇਂਦਰ ਯਾਦਵ ਕੋਈ ਕਿਸਾਨ ਆਗੂ ਤਾਂ ਨਹੀਂ ਆ, ਨਾ ਹੀ ਉਹਦੀ ਕੋਈ ਰਜਿਸਟਰਡ ਯੂਨੀਅਨ ਆ, ਉਹਦਾ ਇੱਕ ਪੋਲੀਟੀਕਲ ਬੰਦਾ, ਉਹਦਾ ਪੋਲੀਟੀਕਲ ਏਜੰਡਾ, ਅਤੇ ਆਪਦੀ ਪੋਲੀਟਿਕਸ ਐਡਵਾਂਸ ਕਰਨ ਖਾਤਰ ਉਹ ਕੁਛ ਵੀ ਕਰ ਸਕਦਾ। ਜੇ ਅਸੀਂ ਪੋਲੀਟੀਕਲ ਬੰਦੇ ਜਿਹੜੇ ਵੋਟਾਂ ਲੈਣ ਵਾਸਤੇ ਕੁਛ ਵੀ ਕਰ ਸਕਦੇ ਆ, ਉਹਨਾਂ ਨੂੰ ਹੀ ਵਾੜਨਾ ਸੀ, ਫਿਰ ਪੰਜਾਬ ਵਾਲੇ ਕਿਹੜਾ ਮਾੜੇ ਸੀ, ਉਹਦੇ ਕੋਲ ਕਿਹੜੀ ਗਿੱਦੜ ਸਿੰਘੀ ਆ ਵੀ ਸਾਨੂੰ ਸੰਘਰਸ਼ ਆ ਕੇ ਜਿਤਾ ਦੂਗਾ? ਫਿਰ ਉਹ ਬੰਦਾ ਸਿਰਫ ਇਹ ਗੱਲ ਦਾ, ਮੈਂ ਇਹ ਨਹੀਂ ਕਹਿ ਰਿਹਾ ਸਾਡੇ ਆਗੂ ਸਤਿਕਾਰ ਸਹਿਤ ਇਹ ਨਹੀਂ ਕਹਿ ਰਿਹਾ ਵੀ ਉਹ ਜਵਾਬ ਦੇਣ, ਇਹ ਗੱਲ ਵਿਚਾਰਨ ਯੋਗ ਆ, ਤੁਸੀਂ ਇਸ ਗੱਲ ਨੂੰ ਪਲੀਜ਼ ਸਮਝਿਓ ਅਤੇ ਵਿਚਾਰਿਓ। ਉਦੋਂ ਬਾਅਦ ਉਹੀ ਬੰਦਾ ਸਿਰਫ ਆ ਕੇ ਸਾਡੇ ਜਿਹੜੀ ਇੱਕ ਕਿਸਾਨ ਆਗੂਆਂ ਦੀ ਜਥੇਬੰਦੀ ਬੱਤੀ, ਸਾਡੇ ਕਿਸਾਨ ਆਗੂਆਂ ਦੀ ਇੱਕ ਸਾਂਝੀ ਜਥੇਬੰਦੀ ਉੱਥੇ ਬਣੀ ਹੋਈ ਆ, ਉਹਦਾ ਹਿੱਸਾ ਹੀ ਨਹੀਂ ਬਣਦਾ ਪਰ ਕਿੰਗ ਪਿੰਨ ਬਣ ਜਾਂਦਾ। ਔਰ ਸਾਰੇ ਉਹ ਡਿਸੀਜਨ, ਇੰਪੋਰਟੈਂਟ ਡਿਸੀਜਨ, ਜਦੋਂ ਸੰਘਰਸ਼ ਦੇ ਸੰਦਰਭ 'ਚ ਸਾਡੀ ਰਣਨੀਤੀ ਕੀ ਹੋਵੇ, ਅਗਲਾ ਪ੍ਰੋਗਰਾਮ ਕੀ ਹੋਵੇ ਲਏ ਜਾਂਦੇ ਆ, ਉਹਦੇ 'ਚ ਮੇਨ ਜਿਹੜੀ ਭੂਮਿਕਾ ਨਿਭਾਉਂਦਾ। ਹੁਣ ਇਸ ਗੱਲ ਨੂੰ ਜੇ ਅਸੀਂ ਵਿਚਾਰਦੇ ਹਾਂ ਵੀ ਉਹ ਬੰਦਾ ਨਾ ਤਾਂ ਕਿਸਾਨ ਆਗੂ ਆ, ਨਾ ਉਹਦੀ ਕੋਈ ਕਿਸਾਨ ਯੂਨੀਅਨ ਆ, ਔਰ ਉਹ ਬੰਦਾ ਆ ਕੇ ਸਾਡਾ ਕਿੰਗ ਪਿੰਨ ਬਣ ਗਿਆ, ਉਹ ਮੇਨ ਇੱਕ ਸੈਂਟਰ ਸਟੇਜ ਲੈ ਜਾਂਦਾ, ਸਾਡੇ ਆਗੂ ਉਹਦੇ ਸਾਹਮਣੇ ਬੈਠੇ ਹੁੰਦੇ ਆ ਅਤੇ ਉਹ ਕੁਰਸੀ 'ਤੇ ਬੈਠਾ ਹੁੰਦਾ। ਦੇਖੋ ਤੁਸੀਂ ਪੋਜੀਸ਼ਨਿੰਗ, ਦੇਖੋ ਕਿਵੇਂ ਉਹਦੀ ਕੀਤੀ ਗਈ ਆ ਅੰਦਰ ਸਾਡੇ। ਫਿਰ ਸਿੱਧਾ ਮੈਂ ਆਉਣਾ ਉਹਨਾਂ ਸਟੇਟਮੈਂਟਸ 'ਤੇ ਜਿਹੜੀਆਂ ਉਹ ਵਾਰ ਵਾਰ ਸੰਘਰਸ਼ ਦੇ ਦੌਰਾਨ ਦਿੰਦਾ ਗਿਆ, ਪੰਜਾਬ ਜਾਂ ਪੰਜਾਬ ਦੇ ਲੋਕਾਂ ਦੇ ਹੱਥ ਜਾਂ ਕਿਸਾਨੀ ਸੰਘਰਸ਼ ਦੇ ਹਿੱਤ 'ਚ ਕੋਈ ਵੀ ਸਟੇਟਮੈਂਟ ਨਹੀਂ ਸੀ, ਹਰ ਸਟੇਟਮੈਂਟ ਦੇ ਵਿੱਚ ਕੋਈ ਨਾ ਕੋਈ ਉਹਨੇ ਆਪਦਾ ਪੈਂਤੜਾ ਖੇਡਣਾ। ਔਰ ਸਿੱਧੀ ਗੱਲ ਕਰੀਏ, ਜੇ 26 ਜਨਵਰੀ ਵਾਲੀ ਜਿਹੜੀ ਪ੍ਰੈਸ ਕਾਨਫਰੰਸ ਹੋਈ, ਜਿੱਥੇ ਸਾਡੇ ਕਿਸਾਨ ਆਗੂਆਂ ਨੇ, ਹਾਲਾਂਕਿ ਇਹ ਗੱਲ ਸਾਡੇ ਲਈ ਵਾਚਣੀ ਅਤੇ ਸਮਝਣੀ ਬਹੁਤ ਜ਼ਰੂਰੀ ਆ, ਸਾਡੇ ਬੰਦੇ ਸਾਡੇ ਕਿਸਾਨ ਆਗੂਆਂ ਨੂੰ ਮਿਲ ਕੇ ਆਏ ਔਰ ਉਹਨਾਂ ਨੇ ਇਹ ਗੱਲ ਮੰਨੀ
ਵੀ ਸਾਡਾ 26 ਜਨਵਰੀ ਵਾਲਾ ਪ੍ਰੋਗਰਾਮ ਜਿਹੜਾ ਦਿੱਤਾ ਹੋਇਆ ਉਹ ਸਾਡਾ ਪ੍ਰੋਗਰਾਮ ਸੀ ਨਹੀਂ, ਉਹ ਕਿਸਾਨਾਂ ਦਾ ਪ੍ਰੋਗਰਾਮ ਨਹੀਂ ਸੀ, ਉਹ ਤਾਂ ਸਾਡੇ ਤੋਂ ਰਖਵਾਇਆ ਗਿਆ। ਫਿਰ ਰਖਵਾਇਆ ਕਿਹਨੇ ਗਿਆ? ਉਸੇ ਬੰਦੇ ਨੇ, ਉਸੇ ਸ਼ਖਸ ਨੇ ਜਿਹਨੇ 26 ਨਵੰਬਰ ਦੇ ਪ੍ਰੋਗਰਾਮ ਦੇਣ ਖਾਤਰ ਪ੍ਰੈਸ ਕਾਨਫਰੰਸ ਕੀਤੀ। ਉਸ ਪ੍ਰੈਸ ਕਾਨਫਰੰਸ ਦੇ ਵਿੱਚ ਉਹ ਸੈਂਟਰ ਸਟੇਜ 'ਤੇ ਬੈਠਾ ਸੀ, ਮੀਡੀਆ ਨੂੰ ਸੰਬੋਧਨ ਹੀ ਉਹ ਕਰ ਰਿਹਾ ਸੀ। ਇਹਦਾ ਮਤਲਬ ਯੁਗੇਂਦਰ ਯਾਦਵ ਇਹ ਪ੍ਰੋਗਰਾਮ ਚਾਹੁੰਦਾ ਸੀ ਵੀ 26 ਜਨਵਰੀ ਵਾਲਾ ਪ੍ਰੋਗਰਾਮ ਰੱਖਿਆ ਜਾਵੇ। ਔਰ ਉਹਦੇ ਜਿਹੜੀਆਂ ਤਾਰਾਂ ਕਿੱਥੇ ਜੁੜੀਆਂ ਸੀ? ਤਾਰਾਂ ਜੁੜੀਆਂ ਸੀ ਸਰਕਾਰ ਨਾਲ, ਕਿਉਂਕਿ ਸਰਕਾਰ ਚਾਹੁੰਦੀ ਸੀ ਵੀ 26 ਜਨਵਰੀ ਵਾਲਾ ਪ੍ਰੋਗਰਾਮ ਰੱਖਿਆ ਜਾਵੇ। ਔਰ ਉਸ ਦਿਨ ਜਿਹੜਾ ਆਪਣਾ ਤੁਸੀਂ ਦੇਖ ਲਓ ਗਣਤੰਤਰ ਦਿਵਸ ਆ, ਔਰ ਗਣਤੰਤਰ ਦਿਵਸ ਦੇ ਦੌਰਾਨ ਉਸੇ ਦਿਨ ਜੇ ਕੋਈ ਵੀ ਗਤੀਵਿਧੀ ਇਹੋ ਜਿਹੀ ਹੋਈ ਜਿਹਨੂੰ ਅਸੀਂ ਦੇਸ਼ ਦੀ ਏਕਤਾ ਅਤੇ ਅਖੰਡਤਾ ਕਹਿ ਕੇ ਇਸ ਗੱਲ ਨੂੰ ਅਸੀਂ ਪ੍ਰਚਾਰ ਸਕਦੇ ਹਾਂ ਵੀ ਕਿਸਾਨਾਂ ਨੇ ਦੇਸ਼ ਦੀ ਏਕਤਾ ਅਤੇ ਅਖੰਡਤਾ 'ਤੇ ਹਮਲਾ ਕੀਤਾ, ਅਤੇ ਸਾਨੂੰ ਇਸ ਸੰਘਰਸ਼ ਨੂੰ ਦਬਾਉਣਾ ਬਹੁਤ ਸੌਖਾ ਹੋ ਜੂਗਾ। ਸੋ ਅੱਜ ਕਿਸਾਨ ਆਗੂ ਸਾਡੇ ਇਹ ਮੰਨ ਰਹੇ ਆ ਵੀ ਇਹ ਸਾਡਾ ਪ੍ਰੋਗਰਾਮ ਨਹੀਂ ਸੀ, ਇਹ ਤਾਂ ਸਾਡੇ ਤੋਂ ਰਖਵਾਇਆ ਗਿਆ। ਰਖਵਾਇਆ ਕਿਹਨੇ ਗਿਆ? ਯੁਗੇਂਦਰ ਯਾਦਵ ਨੇ ਸੈਂਟਰ ਸਟੇਜ 'ਚ ਬੈਠ ਕੇ ਇਹ ਗੱਲ ਐਲਾਨੀ ਵੀ ਗਣਤੰਤਰ ਕੇ ਦਿਨ ਕਿਸਾਨ ਦਿੱਲੀ ਮੇਂ ਅੰਦਰ ਜਾ ਕੇ ਆਪਣੀ ਇੱਕ ਟਰੈਕਟਰ ਰੈਲੀ ਕਰੇਂਗੇ। ਅਗਰ ਕਿਸਾਨ ਨਹੀਂ ਕਰੇਗਾ ਤਾਂ ਕੌਣ ਕਰੇਗਾ? ਹਮ ਦਿੱਲੀ ਕੇ ਅੰਦਰ ਜਾਏਂਗੇ। ਉਦੋਂ ਬਾਅਦ ਤੁਸੀਂ ਇਹ ਵੇਖੋ ਜਿਹੜੀਆਂ ਪੁਲਿਸ ਨਾਲ, ਦਿੱਲੀ ਪੁਲਿਸ ਨਾਲ ਮੀਟਿੰਗਸ ਹੋ ਰਹੀਆਂ ਸੀ, ਨੈਗੋਸੀਏਸ਼ਨ ਚੱਲ ਰਹੀਆਂ ਸੀ, ਉਹਦੇ 'ਚ ਵੀ ਯੁਗੇਂਦਰ ਯਾਦਵ ਸ਼ਾਮਲ ਸੀ। ਔਰ ਉੱਥੇ ਇਹ ਸਹਿਮਤੀ ਬਣਾਈ ਜਾ ਰਹੀ ਸੀ ਵੀ ਜਿਹੜਾ ਰਿੰਗ ਰੋਡ ਦੀ ਗੱਲ ਕੀਤੀ ਆ, ਉਹ ਰਿੰਗ ਰੋਡ ਨਹੀਂ ਜਾਵਾਂਗੇ, ਕਿਸੇ ਹੋਰ ਰੂਟ 'ਤੇ ਤੁਹਾਨੂੰ ਜਾਣ ਨੂੰ ਕਿਹਾ ਜਾਊਗਾ। ਅਤੇ ਯੁਗੇਂਦਰ ਯਾਦਵ ਨੂੰ ਇਸ ਗੱਲ ਦੀ ਜਾਣਕਾਰੀ ਸੀ ਵੀ ਰੂਟ ਕੋਈ ਹੋਰ ਹੋਊਗਾ, ਪਰ ਯੁਗੇਂਦਰ ਯਾਦਵ ਨੇ 24 ਤਰੀਕ ਤਾਈਂ, 25 ਤਰੀਕ ਤਾਈਂ ਆਪਦੇ ਪੱਤੇ ਹੀ ਨਹੀਂ ਖੋਲ੍ਹੇ। ਕਿਉਂ ਨਹੀਂ ਖੋਲ੍ਹੇ? ਔਰ ਉਹਨੂੰ ਪਤਾ ਸੀ ਇਸ ਗੱਲ ਦਾ, ਇਸ ਮਾਨਸਿਕਤਾ ਦਾ ਪਤਾ ਸੀ ਵੀ ਜੇ ਲਾਸਟ ਟਾਈਮ ਜਾ ਕੇ ਅਸੀਂ ਇਹ ਜਿਹੜੀ ਗੱਲ ਸੰਗਤ ਦੇ ਸਾਹਮਣੇ ਲਿਆਵਾਂਗੇ ਵੀ ਅਸੀਂ ਜਿਹੜੇ ਰੂਟ 'ਤੇ ਜਾ ਰਹੇ ਹਾਂ ਉਹ ਕੋਈ ਹੋਰ ਰੂਟ ਆ, ਉਹ ਰਿੰਗ ਰੋਡ ਨਹੀਂ ਆ, ਉਦੋਂ ਤੱਕ ਉਸ ਬੰਦੇ ਨੇ ਜਾਣਦੇ ਹੋਏ ਵੀ ਇਹ ਗੱਲ ਕਹਿੰਦਾ ਰਿਹਾ ਵੀ ਗਣਤੰਤਰ ਕੇ ਦਿਵਸ ਕਿਸਾਨ ਦਿੱਲੀ ਮੇਂ ਜਾ ਕੇ ਪਰੇਡ ਕਰੇਗਾ। ਔਰ 25 ਤਰੀਕ ਨੂੰ ਆ ਕੇ ਕਿਸਾਨ ਜਥੇਬੰਦੀਆਂ ਨੂੰ ਜਦੋਂ ਇਹੋ ਜਿਹੀ ਕੋਈ ਗੱਲ ਕਰਨੀ ਹੋਵੇ ਸਾਡੇ ਆਗੂਆਂ ਨੂੰ ਅੱਗੇ ਕਰ ਦਿੰਦਾ ਸੀ। ਸੋ ਇਹ ਕੋਈ ਸਾਡਾ ਕਿਸਾਨ ਯੂਨੀਅਨ ਦਾ ਆਗੂ ਗੱਲ ਨਹੀਂ ਕਰ ਸਕਦਾ, ਜਾਂ ਇਹੋ ਜਿਹੀ ਸਟਰੈਟਜੀ ਨਹੀਂ ਬਣਾ ਸਕਦਾ। ਇਹੋ ਜਿਹੀ ਸਟਰੈਟਜੀ ਕੋਈ ਸਟਰੈਟਜਿਸਟ ਬਣਾ ਸਕਦਾ ਹੁੰਦਾ ਤਾਂ ਯੁਗੇਂਦਰ ਯਾਦਵ ਉਹੀ ਸਟਰੈਟਜਿਸਟ ਆ। ਹਮੇਸ਼ਾ ਉਹਨੇ ਅੱਜ ਤੱਕ ਪੰਜਾਬ ਵਿਰੋਧੀ ਸਟੈਂਡ ਲਿਆ, ਹਮੇਸ਼ਾ ਉਹਨੇ ਅੱਜ ਤੱਕ ਤੁਸੀਂ ਇਹ ਵੇਖ ਲਓ ਆਪਦੀਆਂ ਵੋਟਾਂ ਨੂੰ ਜਾਂ ਆਪਦੀ ਪੋਲੀਟਿਕਸ ਨੂੰ ਮੂਹਰੇ ਰੱਖ ਕੇ ਫੈਸਲੇ ਲਏ ਆ। ਉਹਦੀ ਪੋਲੀਟਿਕਸ ਐਡਵਾਂਸ ਕਰਨਾ ਉਹਦਾ ਮੇਨ ਮਕਸਦ ਹੁੰਦਾ। ਫਿਰ ਸਾਡਾ ਪ੍ਰੋਗਰਾਮ ਰਖਵਾ ਜਾਂਦਾ, ਉਦੋਂ ਬਾਅਦ ਇਹ ਗੱਲ ਕਿੱਥੇ ਜਾ ਕੇ ਡਿਕਲੇਅਰ ਹੁੰਦੀ ਆ ਵੀ ਅਸੀਂ ਰਿੰਗ ਰੋਡ ਨਹੀਂ, ਅਸੀਂ ਤਾਂ ਜੀ ਹੋਰ ਪਾਸੇ ਜਾਵਾਂਗੇ। ਜਦੋਂ ਸਾਡੇ ਨਵਦੀਪ ਨੇ, ਪੱਤਰਕਾਰ ਨੇ ਤੱਥਾਂ ਸਹਿਤ, ਸਬੂਤਾਂ ਸਹਿਤ ਇਹ ਗੱਲ ਕਹੀ ਵੀ ਦੂਜੇ ਰੂਟ 'ਤੇ ਤਾਂ ਪੈਟਰੋਲ ਬੰਬ, ਐਸਿਡ ਬੰਬ ਲੈ ਕੇ ਬੈਠੇ ਸੀ ਅਗਲੇ, ਉਸ ਗੱਲ 'ਤੇ ਯੁਗੇਂਦਰ ਯਾਦਵ ਦੀ ਸਾਇਲੈਂਸ, ਅੱਜ ਤੱਕ ਇੱਕ ਲਫ਼ਜ਼ ਨਹੀਂ ਬੋਲਿਆ ਉਸ ਗੱਲ ਲਈ। ਫਿਰ ਅਗਲੀ ਗੱਲ ਦੇਖ ਲਓ ਤੁਸੀਂ, ਦੂਜੇ ਰੂਟ 'ਤੇ ਸਾਨੂੰ ਲਿਜਾਣਾ ਸਰਕਾਰ ਦਾ ਇੱਕ ਟਰੈਪ ਸੀ, ਦੇਸ਼ ਦੀ ਏਕਤਾ ਅਤੇ ਅਖੰਡਤਾ 'ਤੇ ਉਹਨਾਂ ਨੇ ਇੱਕ ਇਸ਼ੂ ਬਣਾਉਣਾ ਸੀ। ਯੁਗੇਂਦਰ ਯਾਦਵ ਨੇ ਮੋਟੀ ਅਤੇ ਮੋਹਰੀ ਭੂਮਿਕਾ ਨਿਭਾਈ ਆ ਉਸ ਟਰੈਪ ਦੇ ਵਿੱਚ, ਸਾਨੂੰ ਉਸ ਟਰੈਪ 'ਚ ਫਸਾਉਣ ਖਾਤਰ। ਅਤੇ ਉਹਨਾਂ ਨੇ ਟੂਲ ਕਿਹਨੂੰ ਬਣਾਇਆ? ਟੂਲ ਬਣਾਇਆ ਸਾਡੇ ਜਥੇਬੰਦੀਆਂ ਦੇ ਆਗੂਆਂ ਨੂੰ, ਕਿਉਂਕਿ ਉਹ ਵਾਕਈ ਸਾਡੇ ਜਥੇਬੰਦੀਆਂ ਦੇ ਆਗੂ ਇਮਾਨਦਾਰ ਆ, ਇਮਾਨਦਾਰੀ ਨਾਲ ਸੰਘਰਸ਼ ਲੜ ਰਹੇ ਆ। ਅਤੇ ਉਹਨਾਂ ਨੇ ਇੱਕ ਬੰਦੇ 'ਤੇ ਭਰੋਸਾ ਕੀਤਾ, ਉਸ ਬੰਦੇ ਨੇ ਜਿਵੇਂ ਪਿੱਠ 'ਚ ਨਹੀਂ ਛੁਰਾ ਆਪਾਂ ਐਂ ਘੋਪਦੇ ਹੁੰਦੇ, ਉਹ ਗੱਲ ਕੀਤੀ ਆ ਸਾਡੇ ਨਾਲ। ਉਦੋਂ ਬਾਅਦ ਸਾਡਾ ਰਣਜੀਤ ਜਿਹੜਾ ਪੁਲਿਸ ਵਾਲਿਆਂ ਨਾਲ ਜਦੋਂ ਧਰਨੇ 'ਤੇ ਹਮਲਾ ਹੋਇਆ ਅਤੇ ਪੁਲਿਸ ਵਾਲਿਆਂ ਨਾਲ ਲੜ ਪਿਆ, ਰਣਜੀਤ ਦੇ ਹੱਕ 'ਚ ਤਾਂ ਗੱਲ ਕੀ ਕਹਿਣੀ ਸੀ, ਰਣਜੀਤ ਦੇ ਉਲਟ ਪੁਲਿਸ ਨਾਲ ਜਾ ਕੇ ਇਹ ਗੱਲ ਕੀਤੀ ਵੀ ਤੁਸੀਂ ਤਾਂ ਆਪਦਾ ਕੰਮ ਕਰ ਰਹੇ ਸੀ, ਉਹ ਬੰਦਾ ਜਿਹੜਾ ਤੁਹਾਡੇ ਨਾਲ ਲੜਿਆ ਉਹ ਤਾਂ ਸਾਡਾ ਬੰਦਾ ਹੀ ਨਹੀਂ ਸੀ। ਸੋ ਵੇਖ ਲਓ ਜਦੋਂ ਇਹ ਬੰਦੇ ਸਟੇਟਮੈਂਟਸ ਦਿੰਦੇ ਆ ਅਤੇ ਅਸੀਂ ਹਜੇ ਤੱਕ ਇਹਨਾਂ ਗੱਲਾਂ ਨੂੰ ਸੰਗਤ ਦੇ ਸਾਹਮਣੇ ਨਾ ਲੈ ਕੇ ਆਈਏ। ਅਗਲੀ ਗੱਲ, ਇਹ ਗੱਲ ਜਿਹੜੀ ਆ ਨਾ ਹੁਣ ਆਪਾਂ ਕਿਉਂ ਕਰ ਰਹੇ ਹਾਂ 26 ਤਰੀਕ ਨੂੰ ਦੇਸ਼ ਦੀ ਏਕਤਾ ਅਤੇ ਅਖੰਡਤਾ, ਹਾਲਾਂਕਿ ਅਸੀਂ ਕਦੇ ਵੀ ਦੇਸ਼ ਦੀ ਏਕਤਾ ਅਤੇ ਅਖੰਡਤਾ ਦੇ ਖਿਲਾਫ ਹੋ ਹੀ ਨਹੀਂ ਸਕਦੇ, ਅਸੀਂ ਹਿੰਸਕ ਹੋ ਹੀ ਨਹੀਂ ਸਕਦੇ, ਅਸੀਂ ਪੀਸਫੁੱਲ ਸੀ,
जापते च रह के असी एक संघर्ष लड़िया और उत्थे जो गल हुई आ उत्थे संगत रूपी गल हुई आ ना दीप सिद्धू दा उहदे च कोई योगदान सी ना लखे दा योगदान सी उह तां बेचारे आपदे आपदे हिसाब नाल जिन्ना क असी कर सकदे सी संघर्ष च असी आपदा योगदान पाया पर सॉफ्ट टारगेट हमेशा इहो जे जदों वरतारे वापरदे आ एक मिनट ट्रैक्टर लंघ जाण दिए इहो जे जदों वरतारे वापरदे आ तां सॉफ्ट टारगेट उदों बंदिआं नूं उहनां नूं बणाया जांदा जिन्हां दा पिछोकड़ जनता दे सामने इस तरह लिया दिता जावे भी देखो लखे दा पिछोकड़ भी आपदे हिसाब नाल उहदा पास्ट एक विवाद उहदे नाल जुड़िया होया ते इह इस करके गद्दार आ इहने भी लोकां नूं भड़काया ते दीप सिद्धू तां बीजेपी दी इलैक्शन लड़ के गया हालांकि बीजेपी नाल मेरा जिंदगी भर कोई संबंध नहीं रहा उस इलैक्शन दे दौरान भी कोई संबंध नहीं सी और उही फोटोआं दिखा दिखा होर कोई आधार ही नहीं आ लै मैं अज कहना तुसी प्रूव कर दो ते मैं पंजाब दी धरती छड जूंगा मुड़ के कदे मुड़ूंगा नहीं पर किसे कोले कोई आधार नहीं आ कोई तथ नहीं आ एक सिर्फ वह फोटोआं सनी देओल दे इलैक्शन वालियां दिखा दिखा के सो वह फोटोआं दिखा दिखा के किवें साडी जनता नूं किवें मूर्ख बनाउंदे आ किवें उहनां नूं आपदी मानसिकता ते उह सोशल टैरर पैदा करदे आ भी बहुत कुछ गलत हो गया ये तो देखो देश की एकता ते अखंडता ते गल आ गई हालांकि किसानां वल्लों जो उत्थे साडे संघर्षी बंदे गए सी उहनां वल्लों कोई हिंसा नहीं किसी ने भड़काई किसी तरह की गलबात नहीं हुई जो उत्थे 10-12 मिनट उत्थे मारकुट हुई आ उह पहलां पुलिस ने लाठीचार्ज शुरू किया साढ़े बंदिया ने उल्टा पुलिस वाले जदों निहंग सिंह उन्होंने डेफिनेटली रिटैलीएट किया निहंग सिंह ने तो उस टाइम जदों पुलिस वाले साढ़े छालां भी मार रहे सी साढ़े बंदिया ने उत्ते लट लट बचाए आ सो असी तां हिंसक है ही नहीं सी और ना कोई यह प्री प्लैंड गल सी ना कोई ये एक दूजे नूं कोई ये मिथ के गया सी भी चलीए ये तां गल उत्थे चाणचक हुई आ और चाणचक अज तक इहदा तत्थां दे ते सबूतां ते आधार ते सामने आ चुकियां गल्लां दीप सिद्धू दी बेल आ जिहड़ी उह 9वीं या 10वीं बेल हुंदी आ उदों पहलां 9 बेलां हो जांदियां दसो भी दीप सिद्धू दे खिलाफ अज पुलिस कोले भी कुछ नहीं आ सरकार कोले भी कुछ नहीं आ इन्नी नेरगर्दी तां नहीं है ना भी कुछ क्रिएट कर देणगे कुछ गलत नहीं कीता पर दो बंदे दो सॉफ्ट टारगेट लभे गए एक लखा ते एक मैं दोनों ते सब कुछ थोपिया गया पर एक्चुअली प्लांटड बंदा कौन आ और साडियां जथेबंदियां नूं साडे किसान आगूआं नूं मैं बेनती करदा इस गल नूं समझो प्लांटड बंदा कौन आ अज थोड़े नाल गल हो गई है इतों बाद तो मेरे कोई शब्द बोलने कोई बाले मायने नहीं रखते सानू आपस विच लड़ के आपस एक दूजे दे विरुद्ध बयान दे के ये साडा फोकस पॉइंट लूज करवाना चाहते हैं सरकारां चाहुंदियां साडा एका ना बने मैं किसान जथेबंदियां नूं ते साडे आगूआं नूं ये बेनती करदा भी एके च रह के चलीए फिर उही संघर्ष दे विच एक वारी तुसीं वेखियो किवें हौसला ते उही हिम्मत आ जाणी आ उत्थे उही जिहड़ा एक जिहड़ी आपां कह सकदे हां भी परमात्मा दी एक जिहड़ी वास सी उह वसना तुसीं सारियां गल्लां नूं समझदे होए गल्लां नूं विचारियो जरूर इन्हां गल्लां नूं संगत च ते थोड़े च लैके जाणा बहुत जरूरी सी मैं थोड़ा सोल्जर हाँ हमेशा ही रहांगा और जे किते कोई खता हुई होवे उहदे लई तुसीं मैनूं झिड़क सकदे हो कुछ भी ये गल्लां सामने बिठा के कर सकते हो पर हुण असीं इन्ने निर्दयी ते इन्ने आपां उह कह लो भी अकृत घाना बनीए साढ़े लोगों प्रति ते साढ़ी धरती प्रति क्योंकि जिहड़े लोग उत्थे बैठे आ जिहड़े पिंडां च बैठे आ इहदा उहनां दा संघर्ष आ उहनां दी तपस्या असीं आपस च कोई नफरत या गुस्सा रख के इस संघर्ष नूं किसे होर पासे ना लैके जाइए साढ़े आगूआं नूं बेनती आ तुसीं बड़ी इमानदारी नाल ते बड़ी सिंसैरिटी नाल संघर्ष लड़िया पर कई गल्लां च तुसीं भी इह गल्लां बुझ नहीं पाए सरकार ने वाकई साढ़े अंदर बंदे छड रखे आ पर सानू आपस च लड़ा के सानू आपस च प्लांटड बंदे कह के जो असल प्लांटड बंदे आ उहनां ते साडा फोकस ही नहीं जाण दिंदे ते साडे फोकस पॉइंट नूं भी एक साडे फोकस पॉइंट नूं पूरा डिजोल्व करी रखदे आ सो मेरी बेनती आ इहनां गल्लां नूं विचारियो मेरे वल्लों बहुत सारा प्यार ते सत्कार ज्यौंदे वास्ते रहो वाहिगुरू जी का खालसा वाहिगुरू जी